ਕਿੰਨੀ ਦੇਰ ਹੋ ਗਈ ਬਾਈ ਜੀ ਤੋਂ ਖੜਿਆ ਮੈਂ? ਅੱਧਾ ਘੰਟਾ ਹੋ ਗਿਆ ਜੀ। ਟਰੱਕ ਯੂਨੀਅਨ ਵਾਲਿਆਂ ਨੇ ਬੰਦ ਕਰ ਰੱਖਿਆ, ਦੇਖੋ ਕੀ ਆਉਂਦਾ ਜੀ। ਤਿੰਨ ਚਾਰ ਦਿਨ ਕਹਿ ਰਹੇ ਜੀ ਸੁਣਨ ਚ ਆਇਆ। ਗਲਤੀ ਹੈ ਜੀ, ਹਾਂਜੀ ਹਾਂਜੀ, ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ ਦੇਖੋ। ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਸਟ੍ਰਾਈਕ ਦੇ, ਪੰਪ ਦੇ ਸਟ੍ਰਾਈਕ ਕਰਦੇ? ਕਹਿਣਾ ਕੀ ਸਰ, ਲੋਕਾਂ ਨੂੰ ਪਰੇਸ਼ਾਨੀ ਹੈ, ਕੋਈ ਵੀ ਸਟ੍ਰਾਈਕ ਹੁੰਦੀ ਹੈ। ਹੁਣ ਇੱਕ ਘੰਟਾ 5 ਮਿੰਟ ਹੋ ਗਏ ਲਾਈਨ 'ਚ ਲੱਗਿਆ ਨੂੰ, ਆਹ ਪਰੇਸ਼ਾਨੀ ਹੋਈ ਹੈ, ਇਹ ਪਰੇਸ਼ਾਨੀ ਹੈ। ਹੋਰ ਕੀ ਹੈ, ਕਦੋਂ ਕਿਤੇ ਖੜ੍ਹੇ ਹੋ? 1 ਘੰਟਾ 5 ਮਿੰਟ ਹੋ ਗਏ ਅਤੇ ਘੱਟੋ ਘੱਟ 20-25 ਮਿੰਟ ਹੋਰ ਲੱਗਣਗੇ ਮੇਰੇ ਹਿਸਾਬ ਨਾਲ। ਲੋਕਾਂ ਨੂੰ ਪਰੇਸ਼ਾਨੀ ਹੈ, ਹੋਰ ਕਿਹਨੂੰ ਪਰੇਸ਼ਾਨੀ ਹੈ ਇਹ? ਹਾਂਜੀ ਬਾਈ ਜੀ, ਸਟ੍ਰਾਈਕ ਚੱਲ ਰਹੀ ਹੈ ਕਿ ਤੇਲ ਦਾ ਜਿਵੇਂ ਕੀ ਪੋਜੀਸ਼ਨ ਆ ਤੁਹਾਡੇ ਕੋਲ? ਤੇਲ ਸਾਡੇ ਕੋਲ ਮੁੱਕ ਚੁੱਕਿਆ ਜੀ। ਹੈਲੋ, ਕੋਈ ਵੀ ਤੇਲ ਨਹੀਂ ਹੈ? ਹੈ ਨਹੀਂ ਗਾ ਜੀ ਸਾਡੇ ਕੋਲ, ਪੈਟਰੋਲ ਵੀ ਮੁੱਕ ਗਿਆ, ਡੀਜ਼ਲ ਵੀ ਮੁੱਕ ਗਿਆ। ਥੋੜ੍ਹਾ ਰਹਿ ਚੁੱਕਿਆ ਜੀ ਬਸ, ਪੈਟਰੋਲ ਥੋੜ੍ਹਾ ਰਹਿ ਚੁੱਕਿਆ, ਉਹ ਵੀ ਮੁੱਕਣ ਦੇ। ਪੈਟਰੋਲ ਸਾਡੇ ਕੋਲ XP ਵੀ ਹੈਗਾ ਜੀ, ਸਿੰਪਲ ਵੀ ਹੈਗਾ ਗਾ। ਬੋਤਲਾਂ 'ਚ ਵੀ ਪਾ ਚੁੱਕ ਪਾਈ ਹੈ, ਪਾਈ ਹੈ।